Hello everyone, welcome to all on Punjab Mentor YouTube channel। ਸੋ ਟੂਡੇ ਆਪਾਂ ਤੁਹਾਡੇ ਨਾਲ ਇੰਪੋਰਟੈਂਟ ਅਪਡੇਟ ਸ਼ੇਅਰ ਕਰਾਂਗੇ। ਸੋ ਸੀਐਮ ਭਗਵੰਤ ਮਾਨ ਜੀ ਦੁਆਰਾ ਬਹੁਤ ਹੀ ਜਿਹੜਾ ਅਹਿਮ ਫੈਸਲਾ ਲਿਆ ਗਿਆ ਹੈ, ਜਿਸ ਦਾ ਜਿਹੜਾ ਬਹੁਤ ਸਾਰੇ ਕੈਂਡੀਡੇਟਸ ਨੂੰ ਫਾਇਦਾ ਮਿਲੇਗਾ, ਜਿਸ ਦੇ ਵਿੱਚ ਜਿੰਨਾ ਵੀ ਕੈਂਡੀਡੇਟਸ ਦੀਆਂ ਜੁਆਇਨਿੰਗਸ ਪੈਂਡਿੰਗ ਹਨ, ਪੰਜਾਬ ਪੁਲਿਸ ਲਾਈਕ ਦੈਟ ਜੇਲ੍ਹ ਵਾਰਡ, ਠੀਕ ਹੈ, ਐਂਡ ਹੋਰ ਵੀ ਬਹੁਤ ਸਾਰੀਆਂ ਜੁਆਇਨਿੰਗ ਪੈਂਡਿੰਗ ਹਨ, ਐਂਡ ਇਨ ਅਪਕਮਿੰਗ ਜਿਹੜੀਆਂ ਪੋਸਟਸ ਆ ਰਹੀਆਂ ਹਨ ਉਹਨਾਂ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਸੋ ਇਸ ਰਿਲੇਟਡ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਕੀ ਭਗਵੰਤ ਮਾਨ ਜੀ ਦੁਆਰਾ ਜਿਹੜਾ ਅਹਿਮ ਫੈਸਲਾ ਜਾਰੀ ਕੀਤਾ ਗਿਆ ਹੈ। ਸੋ ਹੁਣ ਆਪਾਂ ਸਕਰੀਨ 'ਤੇ ਦੇਖਦੇ ਹਾਂ। ਸੋ ਭਗਵੰਤ ਮਾਨ ਜੀ ਦੁਆਰਾ ਕਿਹਾ ਗਿਆ ਹੈ ਕਿ ਮੇਰੇ ਧਿਆਨ 'ਚ ਬਹੁਤ ਕੇਸ ਆਏ ਨੇ ਕਿ ਬਹੁਤ ਹੀ ਰਸੂਖਦਾਰ ਅਤੇ ਰਾਜਨੀਤਿਕ ਲੋਕਾਂ ਦੇ ਰਿਸ਼ਤੇਦਾਰ ਜਾਲੀ ਡਿਗਰੀਆਂ ਨਾਲ ਸਰਕਾਰੀ ਨੌਕਰੀਆਂ ਲੈ ਕੇ ਬੈਠੇ ਨੇ। ਜਲਦੀ ਹੀ ਪੰਜਾਬ ਸਰਕਾਰ ਜਿਹੜਾ ਇਸ ਸੰਬੰਧੀ ਐਕਸ਼ਨ ਵਿੱਚ ਆਵੇਗੀ। ਸੋ ਇਸ ਤਰ੍ਹਾਂ ਦੇ ਜਿਹੜੇ ਕੈਂਡੀਡੇਟਸ ਹੈ ਉਹਨਾਂ ਦੀ ਜਿਹੜਾ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇਗਾ, ਅਤੇ ਜੇਕਰ ਉਹ ਗਲਤ ਪਾਏਗੀ ਤਾਂ ਉਹਨਾਂ ਨੂੰ ਕੱਢਿਆ ਜਾਵੇਗਾ। ਠੀਕ ਹੈ, ਜਿੰਨੇ ਵੀ ਕੇਸ ਧਿਆਨ 'ਚ ਆਏ ਹਨ, ਤਾਂ ਇਸ ਤਰ੍ਹਾਂ ਆਪਾਂ ਗੈਸ ਕਰ ਸਕਦੇ ਹਾਂ ਕਿ ਜਿਹੜੀਆਂ ਆਉਣ ਵਾਲੀਆਂ ਨੇ ਭਰਤੀਆਂ ਨੇ ਉਹਨਾਂ ਵਿੱਚ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਕੈਂਡੀਡੇਟ ਨਿਕਲ ਸਕਦੇ ਹਨ, ਜਿਹਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਭਰਤੀਆਂ ਦੀ ਮੈਟ ਡਾਊਨ ਜਾ ਸਕਦੀ ਹੈ। ਸੋ ਇਸ ਸੰਬੰਧੀ ਕੋਈ ਵੀ ਅਪਡੇਟ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਥੈਂਕਸ ਫॉर ਵਾਚਿੰਗ, ਟੇਕ ਕੇਅਰ।